नमस्कार दोस्तों, मैं कविता पराशर कविता ਦੀ ਆਵਾਜ਼ 'ਚ ਹਾਜ਼ਰ ਹਾਂ। ਦੋਸਤੋ ਮੈਂ ਤੁਹਾਨੂੰ ਚਾਹ ਦਾ ਮਸਾਲਾ ਦੱਸਣ ਲੱਗੀ ਆ। ਤੇ ਚਾਹ ਦਾ ਮਸਾਲਾ ਇਦਾਂ ਹੈਗਾ, ਵੱਡੀ ਇਲਾਇਚੀ, ਛੋਟੀ ਇਲਾਇਚੀ, ਲੌਂਗ, ਦਾਲਚੀਨੀ ਤੇ ਪੀਪਲੀ, ਜਿਹਨੂੰ ਆਪਾਂ ਮਗਾ ਵੀ ਕਹਿੰਦੇ ਆ, ਲੰਬੀ ਜਿਹੜੀ ਲੌਂਗ ਪੇਪਰ ਹੁੰਦੀ ਆ ਉਹ, ਜਵਿਤਰੀ, ਜੈਫਲ, ਸੁੰਡ ਤੇ ਕਾਲੀ ਮਿਰਚ। ਇਹਨਾਂ ਨੂੰ ਤੁਸੀਂ ਥੋੜਾ ਜਿਹਾ ਗਰਮ ਕਰਕੇ ਤਾਂ ਪੀਸ ਕੇ ਰੱਖ ਲਵੋ। ਤੇ ਉਹਦੇ ਨਾਲ ਤੁਸੀਂ ਇਹ ਤੁਸੀਂ ਆਪਣੇ ਹਿਸਾਬ ਨਾਲ ਤੁਸੀਂ ਪਾ ਸਕਦੇ ਹੋ, ਜਿੰਨਾ ਪਾਣਾ ਉਸ ਹਿਸਾਬ ਨਾਲ ਤੁਸੀਂ ਪਾ ਕੇ ਆਪਣਾ ਪੀਸ ਕੇ ਰੱਖ ਲਓ। ਮੈਂ ਤਾਂ ਵੈਸੇ ਮਹੀਨੇ ਦਾ ਪੀਸ ਕੇ ਰੱਖ ਲੈਂਦੀ ਹਾਂ ਮਸਾਲਾ। ਤੇ ਉਹ ਤੁਸੀਂ ਬੱਚਿਆਂ ਨੂੰ ਵੈਸੇ ਵੀ ਦੇ ਸਕਦੇ ਹੋ ਚਾਹ 'ਚ ਪਾ ਕੇ। ਜੇ ਛੋਟਾ ਬੱਚਾ ਹੋਵੇ ਤਾਂ ਥੋੜਾ ਜਿਹਾ ਦੇ ਦਿਓ, ਕਿਉਂਕਿ ਦੁੱਧ ਦੇ ਨਾਲ ਹਮੇਸ਼ਾ ਰੇਸ਼ਾ ਹੋ ਜਾਂਦੀ ਹੈ, ਕਫ ਹੋ ਜਾਂਦਾ ਹੈਗਾ। ਤੇ ਇਹ ਜੇ ਅਗਰ ਤੁਸੀਂ ਚਾਹ ਦੇ ਨਾਲ ਵੀ 2-3 ਚਮਚੇ ਛੋਟੇ ਬੱਚੇ ਨੂੰ ਚਾਹ ਦਾ ਇਹ ਪਾ ਕੇ ਦੇ ਦਿੱਤਾ, ਚਾਹ ਥੋੜੀ ਜਿਹੀ ਪਾਤੀ ਤੇ ਨਾਲ ਦੁੱਧ ਵਿੱਚ ਮਿਲਾ ਕੇ ਦੇ ਦਿੱਤਾ, ਤੇ ਇਹ ਫਰਕ ਪੈ ਜਾਂਦਾ, ਉਹਦੇ ਨਾਲ ਰੇਸ਼ਾ ਰੂਸ਼ਾ ਨਹੀਂ ਹੁੰਦੀ। ਤੇ ਇਸੇ ਮਸਾਲੇ ਨੂੰ ਤੁਸੀਂ ਇੱਦਾਂ ਵੀ ਕਰ ਸਕਦੇ ਹੋ ਵੀ ਥੋੜੀ ਤੁਲਸੀ ਦੇ ਪੱਤੇ ਲੈ ਕੇ ਉਹਨੂੰ ਪੀਸ ਕੇ ਥੋੜਾ ਜਿਹਾ ਸ਼ਹਿਦ ਵਿੱਚ ਚਟਾ ਦਿਓ, ਇਹ ਵੀ ਤੁਸੀਂ ਕਰ ਸਕਦੇ ਹੋ। ਤੇ ਮੈਨੂੰ 2-3 ਜਣਿਆਂ ਨੇ ਮੈਸੇਜ ਵੀ ਕੀਤਾ ਸੀ, ਮੈਂ ਅੱਗੇ ਵੀ ਚਾਹ ਦਾ ਮਸਾਲਾ ਦੱਸਿਆ ਸੀਗਾ, ਉਹ ਪਤਾ ਨਹੀਂ ਵੀਡੀਓ ਪਤਾ ਨਹੀਂ ਕਿੱਥੇ ਚਲਾ ਗਿਆ, ਤੇ ਮੈਂ ਤੁਹਾਨੂੰ ਦੁਬਾਰਾ ਦੱਸਣ ਲੱਗੀ ਆ। ਤੇ ਇੱਦਾਂ ਤੁਸੀਂ ਇਹ ਬਣਾ ਸਕਦੇ ਹੋ। ਮੈਂ ਤੁਹਾਨੂੰ ਇੱਕ ਵਾਰ ਫਿਰ ਰਿਪੀਟ ਕਰ ਦਿੰਦੀ ਆ। ਵੱਡੀ ਇਲਾਇਚੀ, ਛੋਟੀ ਇਲਾਇਚੀ, ਦਾਲਚੀਨੀ, ਲੌਂਗ, ਪੀਪਲੀ, ਜਿਹੜੀ ਲੌਂਗ ਪੇਪਰ ਹੁੰਦੀ ਹੈ ਉਹ, ਮਗਾ ਵੀ ਕਹਿੰਦੇ ਆ ਪੰਜਾਬੀ ਵਿੱਚ ਉਹਨੂੰ, ਤੇ ਸੁੰਡ, ਕਾਲੀ ਮਿਰਚ ਤੇ ਜਵਿਤਰੀ ਤੇ ਜੈਫਲ, ਇਹ ਪਾ ਕੇ ਤੁਸੀਂ ਬਣਾ ਸਕਦੇ ਹੋ ਮਸਾਲਾ। ਥੋੜਾ ਜਿਹਾ ਗਰਮ ਕਰਕੇ ਇਹਨੂੰ ਮਸਾਲਾ, ਤੇ ਉਹਦੇ ਵਿੱਚ ਤੁਸੀਂ ਤੁਲਸੀ ਦੇ ਪੱਤੇ ਦਾ ਤੁਸੀਂ ਪਾ ਸਕਦੇ ਹੋ। ਤੁਲਸੀ ਦੇ ਪੱਤੇ ਦਾ ਅੱਜ ਕੱਲ੍ਹ ਆਮ ਪੀਂਦੇ, ਐਤਵਾਰ ਨੂੰ ਨਹੀਂ ਹੱਥ ਲਾਈਦਾ ਤੁਲਸੀ ਨੂੰ, ਨਾ ਹੀ ਦੁਆਸਤੀ ਨੂੰ ਹੱਥ ਲਾਈਦਾ। ਤੇ ਐਤਵਾਰ ਨੂੰ ਹੱਥ ਨਹੀਂ ਲਾਈਦਾ, ਨਾ ਤੁਲਸੀ ਦਾ ਅਸੀਂ ਉਹ ਤੁਲਸੀ ਤੁਸੀਂ ਖਾ ਸਕਦੇ ਹੋ, ਪੀ ਸਕਦੇ ਹੋ ਤੁਲਸੀ ਦਾ, ਤੇ ਨਾ ਹੀ ਤੁਸੀਂ ਹੱਥ ਲਾ ਸਕਦੇ ਹੋ ਦੁਆਸਤੀ ਨੂੰ ਤੇ ਐਤਵਾਰ ਨੂੰ। ਤੇ ਇਹ ਚੀਜ਼ਾਂ ਦਾ ਧਿਆਨ ਰੱਖਿਆ ਜੇ। ਇਹ ਤੁਸੀਂ ਸ਼ਹਿਦ ਵਿੱਚ ਮਿਲਾ ਕੇ ਵੀ ਲੈ ਸਕਦੇ ਹੋ। ਇਹਨੂੰ ਥੋੜਾ ਜਿਹਾ ਗਰਮ ਕਰ ਲਓ ਤੇ ਸ਼ਹਿਦ ਵਿੱਚ ਮਿਲਾ ਕੇ ਲੈ ਸਕਦੇ ਹੋ। ਠੀਕ ਹੈ ਦੋਸਤੋ, ਇਹ ਕਾਫੀ ਮੈਂ ਤਾਂ ਆਪਣੇ ਬੱਚਿਆਂ ਨੂੰ ਸ਼ੁਰੂ ਤੋਂ ਇਹੀ ਦਿੱਤਾ ਹੈਗਾ। ਮੈਂ ਕਿ ਸਰਦੀਆਂ ਵਿੱਚ ਬੱਚਿਆਂ ਨੂੰ, ਕਿਉਂਕਿ ਥੋੜੀ ਜਿਹੀ ਫੈਮਿਲੀ ਇਫੈਕਟ ਹੋ ਜਾਂਦੀ ਹੈ, ਮੇਰੇ ਹਸਬੈਂਡ ਨੂੰ ਕਫ ਹੋ ਜਾਂਦਾ ਜਲਦੀ, ਤੇ ਮੈਨੂੰ ਫਿਰ ਡਰ ਰਹਿੰਦਾ ਸੀਗਾ ਬੱਚਿਆਂ ਨੂੰ ਨਾ ਕਿਤੇ ਹੋ ਜਾਵੇ। ਤੇ ਮੈਂ ਪ੍ਰੀਕਾਸ਼ਨ ਦੇ ਤੌਰ 'ਤੇ ਛੋਟੇ ਹੁੰਦਿਆਂ ਨੂੰ ਮੈਂ ਆਦਤ ਪਾਤੀ ਚਾਹ ਦੇ ਮਸਾਲੇ ਦੀ। ਮੈਂ ਜਦੋਂ ਫਿਰ ਸਰਦੀ ਜ਼ਿਆਦਾ ਆਉਂਦੀ ਹੈ ਨਾ ਜਦੋਂ, ਤੇ ਉਦੋਂ ਮੈਂ ਅੱਧੀ ਚਾਹ ਦਿੰਦੀ ਹਾਂ, ਅੱਧਾ ਦੁੱਧ ਦੇ ਦਿੰਦੀ ਹਾਂ, ਤੇ ਇੱਦਾਂ ਕਰ ਦਿੰਦੀ ਹੁੰਦੀ ਸੀਗੀ, ਤੇ ਤਾਂ ਕਿ ਮਸਾਲਾ ਮਿਕਸ ਜਿਹਾ ਹੋ ਜਾਵੇ। ਤੇ ਇਹ ਕਾਫੀ ਪੁਰਾਣਾ ਨੁਸਖਾ ਹੈ, ਤੇ ਕਿਉਂਕਿ ਅਸੀਂ ਵੀ ਬਚਪਨ 'ਚ ਇਹੀ ਲੈਂਦੇ ਹੁੰਦੇ ਸੀਗੇ, ਤੇ ਤਦ ਕਰਕੇ ਮੈਨੂੰ ਪਤਾ ਹੈਗਾ। ਤੇ ਇਹ ਤੁਸੀਂ ਬੱਚਿਆਂ ਨੂੰ ਦੇ ਸਕਦੇ ਹੈਗੇ ਹੋ। ਵੀ ਕਈ ਇਕੱਲਾ ਉਹ ਲੌਂਗ ਪੇਪਰ ਤੇ ਉਹ ਲੌਂਗ ਪਾ ਕੇ ਦੇ ਦਿੰਦੇ ਆ, ਉਹ ਪੂਰਾ ਮਸਾਲਾ ਨਹੀਂ ਹੈ, ਪਰ ਪੂਰਾ ਚਾਹ ਦਾ ਮਸਾਲਾ ਇੱਦਾਂ ਬਣਦਾ ਹੈਗਾ। ਠੀਕ ਹੈ ਦੋਸਤੋ, ਨਮਸਤੇ, ਸਤਿ ਸ਼੍ਰੀ ਅਕਾਲ, ਆਦਾਬ। ਮੇਰਾ ਵੀਡੀਓ ਚੰਗਾ ਲੱਗਦਾ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ। ਕੋਈ ਹੋਰ ਵੀ ਗੱਲ ਪੁੱਛਣੀ ਹੁੰਦੀ ਹੈ ਤਾਂ ਮੈਸੇਜ ਕਰ ਸਕਦੇ ਹੋ। ਠੀਕ ਹੈ ਦੋਸਤੋ, ਮੇਰਾ ਫੇਸਬੁੱਕ ਅਕਾਊਂਟ ਵੀ ਹੈਗਾ, ਉੱਥੇ ਵੀ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਠੀਕ ਹੈ, ਨਮਸਤੇ ਦੋਸਤੋ।